पार्टी को कैसे देखते हैं कि पंजाब में जो आम नगर निगम चुनाव होंगे उसके लिए कैसी तैयारी है, क्या रणनीति बनाई गई? देखिए ऐसे अभी थोड़े दिन ही हुए मेरे को और मेरे छोटे भाई शहरी को। एंटी नारकोटिक्स टास्क फोर्स, हाईली प्रोफेशनल बंदे हायर किए ने, चाहे वह लॉ अफसर होण, चाहे वह फोरेंसिक दे होण, चाहे होर जांच दे अधिकारी होण, ते अपनी होणगे इन्हां दे। पंजाब सरकार में है नशे के खिलाफ जीरो टॉलरेंस। पंजाब सरकार का एक और कठोर कदम, शिकायत दर्ज करवाने के लिए मैसेज करें 9779100200 पर। नशे के खिलाफ हमारा साथ दें। ये जिम्मेवारी संभाले हुए और तब से ही हमने इसके ऊपर काम जो है शुरू कर दिया है। परसों भी सारा दिन चंडीगढ़ में सभी कॉरपोरेशन की मीटिंग हुई है, आज भी अमृतसर कॉरपोरेशन की मीटिंग करके हटे हैं और कल को सभी के सभी जो बाकी छोटे नगर पंचायत हैं, म्यूनिसिपल काउंसिल्स या कमेटीज हैं, उनकी मीटिंग्स है थ्रू आउट द डे, सारा दिन उनकी मीटिंग्स है पूरे पंजाब की। सो बहुत ज़्यादा उत्साह जो है सभी शहरों में, आम आदमी पार्टी के सिर्फ वॉलंटियर्स लीडर्स में ही नहीं आम लोगों में भी बहुत बड़ा उत्साह देखने को मिल रहा है, क्योंकि जैसे अभी 3 बाई इलेक्शंस में जो बड़ा मैंडेट दिया है पंजाब के लोगों ने, आज पंजाब का हर निवासी समझ चुका है कि अगर डेवलपमेंट करनी है, डेवलपमेंट करवानी है, तो आम आदमी पार्टी ही एक विकल्प है। सो उस हिसाब से, उस लिहाज से बहुत अच्छा, बहुत बड़ा उत्साह जो है हर वर्ग में, खासतौर पे शहरों में देखने को मिल रहा है। और मैं बड़े विश्वास के साथ कह सकता हूँ कि इन नगर निकाय चुनाव में भी आम आदमी बड़े मार्जिन से सभी कॉर्पोरेशंस, काउंसिल्स और कमिटीज के ऊपर सेवा करने का मौका मिलेगा। अमन जी, सुनील जाखड़ का एक बयान सामने आया, उन्होंने कहा है कि पंजाब दे विच जो कणक दी ते झोने दी MSP ओ ते कट क्यों लगाए जा रहे हैं, केंद्र तक पैसा भेज रही है पर मिलिया नहीं। उन्होंने किसानों नु भी यह कहा कि पहला पंजाब सरकार दे कोलो ती जवाब लो फिर दिल्ली आयो, कहंदे कि आप दी नीत दे विच खोट है, इहनू किवें देख? नहीं, कट किथे लग रहे जी, कौन ला रहा है? जाखड़ साहब ने बयान दिता। जाखड़ साहब दे बयान इह मैं समझदा बेहद बेतुका बयान है। जे किते सरकार वालों, पंजाब सरकार वालों जो MSP आउंदी है केंद्र सरकार तो, वह सिद्धम सिद्धी किसानों के खाते दे विच पाई जाती है। जे उहदे विच किसे लेवल दे उपर कोई कट लगन दी या किसे वालों लगाउण दी कोई ध्यान दे विच आया तो वह दसण उते कार्रवाई होगी। साडे वालों स्टैंड है जिहड़ा वह बड़ा क्लीयर रहा है कि पूरा ਮੁੱਲ ਹੈ ਜਿਹੜਾ ਉਹ ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਮਿਲਣਾ ਚਾਹੀਦਾ। ਸੋ ਇਹੋ ਜਿਹੀਆਂ ਬੇਤੁਕੀਆਂ ਬਿਆਨਬਾਜ਼ੀਆਂ ਮੈਂ ਸਮਝਦਾ ਜਾਖੜ ਸਾਹਿਬ ਬੜੇ ਸਿਆਣੇ ਸੋਝੇ ਲੀਡਰ ਨੇ, ਉਹਨਾਂ ਨੂੰ ਨਹੀਂ ਕਰਨੀ ਚਾਹੀਦੀ ਹੈਗੀ। ਸਰ ਸੁਨੀਲ ਜਾਖੜ ਨੇ ਤਾਂ ਇਹ ਵੀ ਕਿਹਾ ਹੈ ਕਿ ਕਹਿੰਦੇ ਕਿ ਕਾਂਗਰਸ ਜੋ ਵਿਪਕਸ਼ ਦਾ ਰੋਲ ਨਿਭਾ ਰਹੀ ਹੈ ਲੇਕਿਨ ਉਹ ਵੀ ਕਿਸਾਨੋਂ ਕੇ ਲਈ ਕੁਛ ਨਹੀਂ ਕਰ ਪਾ ਰਹੀ, ਕਹਿ ਰਹੇ ਕਿ ਆਮ ਆਦਮੀ ਪਾਰਟੀ ਔਰ ਕਾਂਗਰਸ ਮਿਲਕਰ ਕਿਸਾਨੋਂ ਕੇ ਹੱਕ ਜੋ ਹੈ ਮਾਰ ਰਹੀ ਹੈ। ਦੇਖਿਏ ਕਾਂਗਰਸ ਪਾਰਟੀ ਕਾ ਤਾਂ ਹਮੇ ਪਤਾ ਨਹੀਂ, ਉਹਨਾਂ ਨੇ ਇਤਨਾ ਸਾਲ ਰਾਜਭਾਗ ਕੀਆ ਹੈ ਦਿੱਲੀ ਮੇਂ, ਉਹਨਾਂ ਨੇ ਤਾਂ ਕੁਛ ਕੀਆ ਨਹੀਂ। ਲੇਕਿਨ ਤਬ ਸੁਨੀਲ ਜਾਖੜ ਜੀ ਕਾਂਗਰਸ ਕਾ ਹਿੱਸਾ ਥੇ, अब नए नए वो 2 साल से BJP में आया है, BJP के अध्यक्ष होते हुए मैं समझता हूँ कि उनकी जिम्मेवारी बनती थी कि वो पंजाब के किसानों की, पंजाब के व्यापारियों की, पंजाब की महिलाओं की, पंजाब की यूथ की आवाज़ उनको दिल्ली केंद्र सरकार की अंधी गूंगी बोली सरकार तक पहुंचानी चाहिए थी, लेकिन उन्होंने वो भी नहीं पहुंचाया। और मैं उन्हीं से पूछना चाहता हूं कि ये जो पिछले समय में चाहे प्रोक्योरमेंट का हुआ, किसान खज्जल ख्वार हुए, आड़ती शैलर मालिक खज्जल ख्वार हुए, जिसकी जिम्मेवारी सीधे सीधे तौर के ऊपर केंद्र सरकार के ऊपर बनती है, वो जिम्मेवारी निभाने की बजाय वो तो सारा कुछ छोड़ छाड़ के बैठे हैं। आज BJP को ये नहीं पता कि उनका प्रधान है कौन। सो इस करके घर बैठ के बयानबाजियां करने की बजाय जाखड़ साहब को काम करना चाहिए पंजाब के लोगों के हित में,
ਕੇਂਦਰ ਸਰਕਾਰ ਕੇ ਪਾਸ। ਭਾਜਪਾ ਨੇਤਾ ਮਨਜਿੰਦਰ ਸਿੰਘ ਸਿਰਸਾ ਹਮੇਸ਼ਾ ਕਹੀਂ ਨਾ ਕਹੀਂ ਵਿਪਕਸ਼ ਬਣਕਰ ਨਿਸ਼ਾਨਾ ਸਾਧਤੇ ਆਏ ਆਜ, ਲੇਕਿਨ ਅਕਾਲ ਤਖ਼ਤ ਸਾਹਿਬ ਸੇ ਉਹਨੇ ਵੀ ਨੋਟਿਸ ਜਾਰੀ ਹੋ ਗਿਆ ਹੈ, 2 ਤਾਰੀਖ ਕੋ ਮਾਫੀ ਪੇਸ਼ ਹੋਣੇ ਤੋਂ ਕਹਾ ਗਿਆ ਹੈ। ਕੈਸੇ ਦੇਖੀਏ ਐਸਾ ਕਿ ਚਲੋ ਇਹ ਤਾਂ ਖੈਰ ਅਕਾਲ ਤਖ਼ਤ ਸਾਹਿਬ ਨੇ ਸਭ ਕੇ ਬੜੇ ਸਨਮਾਨਿਤ ਹੈ, ਸਭ ਵਹਾਂ ਨਤਮਸਤਕ ਹੋਤੇ ਹੈ, ਉਹਨੇ ਨੋਟਿਸ ਨਿਕਾਲਾ ਹੈ ਤਾਂ ਡੈਫੀਨੇਟਲੀ ਇਨਕੋ ਜਾਣਾ ਚਾਹੀਏ, ਕਿਉਂਕਿ ਅੱਜ ਅਕਾਲ ਤਖ਼ਤ ਸਾਹਿਬ ਵੀ ਮੇਰੇ ਖਿਆਲ ਸੇ ਇਹ ਚੀਜ਼ ਸਮਝ ਚੁੱਕੇ ਹੈ, ਮਾਨ ਚੁੱਕੇ ਹੈ ਕਿ ਜੋ 10 ਸਾਲ ਪਾਪ ਪੰਜਾਬ ਮੇ ਹੋਏ ਹੈ ਕੇਂਦਰ ਭਾਜਪਾ ਕੇ ਰਾਜ ਮੇ, ਉਸਕੇ ਲਈ ਸਭ ਲੋਕ ਜ਼ਿੰਮੇਵਾਰ ਹੈ। ਸੋ ਅੱਛੀ ਬਾਤ ਹੈ, ਉਹਨਾਂ ਨੇ ਅਗਰ ਬੁਲਾਇਆ ਹੈ ਤਾਂ ਉਨਕੋ ਜਾ ਕੇ ਆਪਣਾ ਪੱਖ ਜੋ ਹੈ ਉਹ ਰੱਖਣਾ ਚਾਹੀਏ। ਪੰਜਾਬ ਸੀਐਮ ਨੇ ਕੱਲ ਵਰਲਡ ਬੈਂਕ ਕੇ ਅਧਿਕਾਰੀ ਕੇ ਸਾਥ ਮੀਟਿੰਗ ਕੀ ਹੈ, ਵਿਕਾਸ ਕੇ ਕਾਰਜ ਯਾ ਲੋਕੋ ਕੀ ਸਹਾਇਤਾ ਕੇ ਲਈ, ਔਰ ਉਹਨਾਂ ਨੇ ਕਹਾ ਕਿ ਉਨਕੀ ਜੋ ਸਹਾਇਤਾ ਕੇ ਵੀ ਸਹਾਇਤਾ ਮਾਗੀ ਹੈ, ਤੋ ਇਹ ਐਸੇ ਮੇਂ ਦੇਖੀਏ ਕਿ ਵਰਲਡ ਬੈਂਕ ਕੇ ਸਾਥ ਮੀਟਿੰਗ ਕਰਨਾ ਔਰ ਕੇਂਦਰ ਸੇ ਅਗਰ ਸਹਾਇਤਾ ਨਹੀਂ ਮਿਲਦੀ ਤੋ ਇਸ ਲਈ ਵਰਲਡ ਬੈਂਕ ਕੇ ਸਾਥ ਮੀਟਿੰਗ ਹੋਣੀ ਹੈ। ਨਹੀਂ ਦੇਖੀਏ, ਕੇਂਦਰ ਸਰਕਾਰ ਤੋਂ ਪਿਛਲੇ 2.5 ਸਾਲ ਸੇ ਪੰਜਾਬ ਕੇ ਸਾਥ ਮਤਰੇਈ ਮਾਂ ਵਾਲਾ ਸਲੂਕ ਕਰੀ ਰਹੀ ਹੈ। ਹਮਾਰਾ ਆਰਡੀਐਫ ਕਾ ਪੈਸਾ, ਹਮਾਰਾ ਐਨਐਚਐਮ ਕਾ ਪੈਸਾ, ਹਮਾਰਾ ਸਰਵ ਸ਼ਿਕਸ਼ਾ ਕਾ ਪੈਸਾ, ਸਾਰਾ ਕਾ ਸਾਰਾ ਉਹਨਾਂ ਨੇ ਰੋਕਾ ਹੁਆ ਥਾ। ਹਾਂ, ਵਰਲਡ ਬੈਂਕ ਇੱਕ ਤੋਂ ਉਨਸੇ ਡਿਮਾਂਡ ਕਰਦੇਗੀ ਵੋ ਉਸਕੋ ਇਮੀਡੀਏਟਲੀ ਰਿਲੀਜ਼ ਕਰੇ। ਨੰਬਰ 1, ਜੋ ਵਰਲਡ ਬੈਂਕ ਕੇ ਸਾਥ ਮੀਟਿੰਗ ਕੱਲ ਮਾਨਯੋਗ ਮੁੱਖ ਮੰਤਰੀ ਜੀ ਨੇ ਕੀ ਹੈ, ਵੋ ਤੋ ਜੋ ਔਰ ਨਏ ਪ੍ਰੋਜੈਕਟਸ ਹੈ ਤਾਂ ਕਿ ਪੰਜਾਬ ਮੇਂ ਔਰ ਤਰੱਕੀ ਕੀ ਸਪੀਡ ਕੋ, ਡਿਵੈਲਪਮੈਂਟ ਕੀ ਸਪੀਡ ਕੋ ਔਰ ਤੇਜ਼ ਕੀਆ ਜਾਏ, ਵੋ ਤੋ ਉਸਕੇ ਲੀਏ ਕੈਪੀਟਲ ਐਕਸਪੈਂਡੀਚਰ ਕੇ ਨਏ ਇਨਫਰਾਸਟ੍ਰਕਚਰ ਕ੍ਰੀਏਟ ਕਰਨੇ ਕੇ ਲੀਏ ਵੋ ਮੀਟਿੰਗ ਕੀ ਗਈ ਹੈ। ਜੀ ਸਿੰਘ ਗੱਲੇਵਾਲ ਨੇ ਵੀ ਅੱਜ ਇੱਕ ਬਿਆਨ ਦਿੱਤਾ ਹੈ, ਉਹ ਕਹਿੰਦੇ ਨੇ ਕਿ ਮੈਨੂੰ ਡੀਐਮਸੀ ਦੇ ਵਿੱਚ ਭਰਤੀ ਤਾਂ ਕੀਤਾ ਗਿਆ ਪਰ ਮੇਰਾ ਕੋਈ ਵੀ ਮੈਡੀਕਲ ਚੈੱਕਅਪ ਦੇਣਾ, ਮੈਡੀਕਲ ਟੈਸਟ ਹੈ ਉਹ ਨਹੀਂ ਹੋਇਆ, ਇਹਨੂੰ ਕਿਵੇਂ ਦੇਖੋ? ਨਹੀਂ, ਇਹ ਤਾਂ ਦੇਖੋ ਉਹਨਾਂ ਦਾ, ਮੈਂ ਵੀ ਤੁਹਾਡੇ ਤੋਂ ਇਹ ਮੈਨੂੰ ਬਿਆਨ ਪਤਾ ਲੱਗ ਰਿਹਾ, ਹੁਣ ਇਹ ਤਾਂ ਜਿਹੜਾ ਕੋਈ ਮੈਡੀਕਲ ਬੁਲੇਟਿਨ ਨਾਲ ਡਾਕਟਰ ਸੀਗੇ ਦੇ ਰਹੇ ਸੀ ਜਿਹੜੇ, ਇਹ ਤਾਂ ਬਿਹਤਰ ਉਹੀ ਦੱਸ ਸਕਦੇ ਨੇ, ਮੈਂ ਉੱਥੇ ਨਹੀਂ ਸੀਗਾ, ਤੁਸੀਂ ਉੱਥੇ ਨਹੀਂ ਸੀਗੇ, ਸੋ ਉਹਦੇ ਬਾਰੇ ਮੈਂ ਕੀ ਕਹਾਂ? ਸਟ੍ਰੈਟਜੀ ਬੜੀ ਕਲੀਅਰ ਹੈ ਜੀ, ਕਿ ਅਸੀਂ ਕੱਲ੍ਹ ਤੋਂ 1 ਤਾਰੀਖ ਤੋਂ ਐਪਲੀਕੇਸ਼ਨ ਨੇ ਜਿਹੜੀਆਂ ਉਹ ਮੰਗ ਰਹੇ ਹਾਂ ਆਪਦੇ ਵਰਕਰਸ ਤੋਂ, ਵਾਲੰਟੀਅਰਸ ਤੋਂ, ਆਫਿਸ ਬੀਅਰਸ ਤੋਂ, ਸਾਰੇ ਲੋਕਾਂ ਤੋਂ, ਜਿਹੜੇ ਲੋਕ ਸਾਫ਼ ਸੁਥਰੇ ਕਿਰਦਾਰ ਦੇ ਹੋਣਗੇ, ਅਕਸ਼ ਸਾਫ਼ ਹੋਏਗਾ, ਚਾਦਰ 'ਤੇ ਕੋਈ ਦਾਗ ਨਹੀਂ ਹੋਏਗਾ, ਔਰ ਜਿੱਤਣ ਦੀ ਪਿਸ਼ਨ ਰੱਖਦੇ ਹੋਣਗੇ, ਉਹਨਾਂ ਨੂੰ ਟਿਕਟਾਂ ਨੇ ਜਿਹੜੀਆਂ ਉਹ ਦਿੱਤੀਆਂ ਜਾਣਗੀਆਂ ਸਾਰਿਆਂ ਦੀ ਕੰਸਲਟੇਸ਼ਨ ਦੇ ਨਾਲ, ਚਾਹੇ ਉਹ ਆਫਿਸ ਬੀਅਰਸ ਨੇ, ਚਾਹੇ ਸਾਡੇ MLA ਮੰਤਰੀ ਸਾਹਿਬਾਨ ਨੇ, ਸਾਰਿਆਂ ਨੂੰ ਨਾਲ ਲੈ ਕੇ ਇੱਕ ਪਰਿਵਾਰ ਦੀ ਤਰ੍ਹਾਂ ਬੈਠ ਕੇ ਇਹ ਟਿਕਟਾਂ ਦੀ ਡਿਸਟ੍ਰੀਬਿਊਸ਼ਨ ਹੋਏਗੀ। ਹਾਂਜੀ, ਸੋਰੀ, ਮਤਲਬ ਉਹ ਕਹਿ ਰਹੇ ਕਿਉਂਕਿ ਸਕਰੀਨਿੰਗ, ਸਕਰੀਨਿੰਗ ਡੈਫੀਨੇਟਲੀ ਜੀ, ਅਸੀਂ ਮਿਨਿਸਟਰਸ ਨੂੰ ਇੰਚਾਰਜਿਸ ਲਗਾ ਦਿੱਤਾ, ਸਾਰੀਆਂ ਕਾਰਪੋਰੇਸ਼ਨ ਦਾ ਮਿਨਿਸਟਰ ਇੰਚਾਰਜਿਸ ਲਗਾ ਦਿੱਤੇ, ਉਹਨਾਂ ਦੇ ਨੀਚੇ ਹੀ ਸਕਰੀਨਿੰਗ ਕਮੇਟੀਜ਼ ਨੇ ਜਿਹੜੀਆਂ ਉਹ ਬਣ ਗਈਆਂ ਅਤੇ ਉਹਦੇ ਅਕੋਰਡਿੰਗਲੀ ਕੰਮ ਹੋਏਗਾ। ਹਰ ਮਿਊਂਸੀਪਲ ਕਾਰਪੋਰੇਸ਼ਨ ਦੀ ਦਾ ਅਲੱਗ ਮਿਨਿਸਟਰ ਇੰਚਾਰਜ ਹੋਏਗਾ ਜੀ, ਔਰ ਬਾਕੀ ਜਿਹੜੇ ਸਾਡੇ 5 ਜ਼ੋਨ ਬਣੇ ਹੋਏ ਨੇ ਪੰਜਾਬ ਦੇ ਵਿੱਚ, ਉਹਨਾਂ ਜ਼ੋਨਸ ਮੁਤਾਬਕ ਛੋਟੀਆਂ ਕਮੇਟੀਆਂ, ਚਾਹੇ ਉਹ ਕੌਂਸਲਸ ਨੇ, ਚਾਹੇ ਨਗਰ ਪੰਚਾਇਤਾਂ ਨੇ, ਉਹਨਾਂ ਦਾ ਇੰਚਾਰਜ ਅਲੱਗ ਮਿਨਿਸਟਰ ਇੰਚਾਰਜ ਹੋਏਗਾ। ਬਹੁਤ ਸਾਰੇ ਆਪੋਜ਼ਿਟ ਜਿਹੜੀਆਂ ਪਾਰਟੀਸ ਹੈਗੀਆਂ, ਆਪੋਜ਼ੀਸ਼ਨ ਦੀਆਂ, ਉਹਨਾਂ ਦੇ ਬਹੁਤ ਸਾਰੇ ਕੈਂਡੀਡੇਟ ਜਿਹੜੇ ਨੇ ਕੋਸ਼ਿਸ਼ ਕਰ ਰਹੇ ਨੇ ਆਪ ਜੁਆਇਨ ਕਰਨ, ਔਰ ਉਸ ਤੋਂ ਬਾਅਦ ਅਸੀਂ ਆਪ ਕੋਲ ਲੈ ਕੇ ਔਰ ਜੋ ਉਸਨੇ ਸੈਕਸ਼ਨ ਸਟ੍ਰੈਟਜੀ ਦੇ ਵਿੱਚ ਸ਼ਾਮਲ ਹੋਏਗਾ ਕਿ ਜਿਹੜੇ ਬੰਦੇ ਦੂਸਰੀਆਂ ਪਾਰਟੀਆਂ ਦੇ ਇੱਥੇ ਆ ਰਹੇ ਨੇ। ਨਹੀਂ ਦੇਖੋ, ਜਿਹੜੀ ਤੁਸੀਂ ਗੱਲ ਕਰ ਰਹੇ, ਨਾ ਇਹਦੇ ਵਾਸਤੇ ਕੋਈ ਬਲੈਂਕਟ ਐਕਸੈਪਟੈਂਸ ਹੈ ਤੇ ਨਾ ਕੋਈ ਬਲੈਂਕਟ ਡਿਨਾਇਲ ਹੈ, ਇਹ ਕੇਸ ਟੂ ਕੇਸ ਦੇਖਿਆ ਜਾਏਗਾ, ਸਾਡੇ ਕੌਂਸਲਸ ਨੇ, ਚਾਹੇ ਨਗਰ ਪੰਚਾਇਤਾਂ ਨੇ, ਉਹਨਾਂ ਦਾ ਇੰਚਾਰਜ ਅਲੱਗ ਮਿਨਿਸਟਰ ਇੰਚਾਰਜ ਹੋਏਗਾ। ਬਹੁਤ ਸਾਰੇ ਆਪੋਜ਼ਿਟ ਜਿਹੜੀਆਂ ਪਾਰਟੀਸ ਹੈਗੀਆਂ, ਆਪੋਜ਼ੀਸ਼ਨ ਦੀਆਂ, ਉਹਨਾਂ ਦੇ ਬਹੁਤ ਸਾਰੇ ਕੈਂਡੀਡੇਟ ਜਿਹੜੇ ਨੇ ਕੋਸ਼ਿਸ਼ ਕਰ ਰਹੇ ਨੇ ਆਪ ਜੁਆਇਨ ਕਰਨ।
ਔਰ ਉਸ ਤੋਂ ਬਾਅਦ ਅਸੀਂ ਆਪ ਕੋਲ ਟਿਕਟ ਲੈ ਕੇ ਔਰ ਜੋ ਸਿਲੈਕਸ਼ਨ ਦਾ ਸਟ੍ਰੈਟਜੀ ਦੇ ਵਿੱਚ ਸ਼ਾਮਿਲ ਹੋਏਗਾ ਕਿ ਜਿਹੜੇ ਬੰਦੇ ਦੂਸਰੀਆਂ ਪਾਰਟੀਆਂ ਦੇ ਇੱਥੇ ਆ ਰਹੇ ਨਹੀਂ ਦੇਖੋ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ ਇਹਦੇ ਵਾਸਤੇ ਕੋਈ ਬਲੈਂਕਟ ਐਕਸੈਪਟੈਂਸ ਹੈ ਤੇ ਨਾ ਕੋਈ ਬਲੈਂਕਟ ਡਿਨਾਇਲ ਹੈ ਇਹ ਕੇਸ ਟੂ ਕੇਸ ਦੇਖਿਆ ਜਾਏਗਾ ਸਾਡੀ ਪਹਿਲੀ ਜਿਹੜੀ ਪ੍ਰਾਇਓਰਟੀ ਹੋਏਗੀ ਉਹ ਜਿਹੜੇ ਸਾਡੇ ਕੋਲ ਇਨ ਹਾਊਸ ਸਾਡੇ ਵਰਕਰਸ ਵਾਲੰਟੀਅਰ ਨੇ ਪ੍ਰਾਇਓਰਟੀ ਉਹਨਾਂ ਨੂੰ ਹੀ ਦਿੱਤੀ ਜਾਏਗੀ ਜੇ ਇਨ ਕੇਸ ਕੋਈ ਇਹੋ ਜਿਹਾ ਕਿਸੇ ਪੂਰੇ ਵੈਸੇ ਇਹੋ ਜਿਹਾ ਕੇਸ ਹੈ ਨਹੀਂ ਸਾਰੇ ਪੰਜਾਬ ਦੇ ਵਿੱਚ ਸਾਡੇ ਵਰਕਰਸ ਵਾਲੰਟੀਅਰ ਬਹੁਤ ਬੜੇ ਐਕਟਿਵ ਨੇ ਲੋਕ ਸੇਵਾ ਦੇ ਵਿੱਚ ਲੱਗੇ ਹੋਏ ਨੇ ਜੇ ਕਿਤੇ ਕੋਈ ਇਹੋ ਜਿਹਾ ਸਪੈਸੀਫਿਕ ਕੇਸ ਹੋਊਗਾ ਤੇ ਫਿਰ ਜਿਹੜਾ ਕੋਈ ਨਾਨ ਪੋਲੀਟੀਕਲ ਬੈਕਗ੍ਰਾਉਂਡ ਦਾ ਵੀ ਹੈ ਜਾਂ ਸਪੋਜ਼ ਕਿਸੇ ਹੋਰ ਪਾਰਟੀ ਦੇ ਵਿੱਚ ਵੀ ਵਿਅਕਤੀ ਬੈਠਾ ਹੋਇਆ ਉਹ ਸ਼ਾਮਿਲ ਹੋਣਾ ਚਾਹੁੰਦਾ ਪਰ ਉਹਦਾ ਕਿਰਦਾਰ ਸਾਫ਼ ਹੈ ਉਹਦੇ ਚਾਦਰ ਦੇ ਉੱਪਰ ਕੋਈ ਦਾਗ ਨਹੀਂ ਹੈ ਉਹਨਾਂ ਨੂੰ ਵੀ ਕੰਸਿਡਰ ਕੀਤਾ ਜਾਏਗਾ ਸੋ ਵਾਟ ਆਈ ਮੀਨ ਟੂ ਸੇ ਇਜ਼ ਕਿ ਪ੍ਰਾਇਓਰਟੀ ਹੈ ਜਿਹੜੀ ਉਹ ਸਾਡੇ ਕੋਲ ਜਿਹੜੇ ਇਨ ਹਾਊਸ ਸਾਡੇ ਵਰਕਰਸ ਵਾਲੰਟੀਅਰਸ ਹੈਗੇ ਪਹਿਲਾਂ ਉਹ ਰਹੇਗੀ ਪਰ ਇਹਦੇ 'ਚ ਕੋਈ ਨਾ ਬਲੈਂਕਟ ਡਿਨਾਇਲ ਜਾਂ ਕੋਈ ਬਲੈਂਕਟ ਐਕਸੈਪਟੈਂਸ ਜੀ ਦੈਟ ਵਿਲ ਡਿਪੈਂਡ ਓਨ ਕੇਸ ਟੂ ਕੇਸ ਹਾਂਜੀ ਵਿਦਆਊਟ ਜੁਆਇਨਿੰਗ ਆਪ ਨਹੀਂ ਪਹਿਲਾਂ ਪਾਰਟੀ ਜੁਆਇਨ ਕਰੂਗੇ ਜੇ ਇਨ ਕੇਸ ਹੈ ਕੋਈ ਇਹੋ ਜਿਹਾ ਕੇਸ ਹੁੰਦਾ ਉਹ ਅਪਰੋਚ ਕਰੇਗਾ ਜੇ ਸਾਡੀ ਸਾਰੀ ਸਾਰੀ ਲੋਕਲ ਟੀਮ ਉੱਥੇ ਸਹਿਮਤ ਹੋਏਗੀ ਉਸ ਗੱਲ ਦੇ ਨਾਲ ਮੈਂ ਇੱਕ ਗੱਲ ਬੜਾ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਨੰਬਰ ਇੱਕ ਮੈਰਿਟ ਦੀ ਨੰਬਰ ਵਨ ਪ੍ਰਾਇਓਰਟੀ ਹੋਏਗੀ ਐਫੀਲੀਏਸ਼ਨ ਟੁਵਰਡਸ ਪਾਰਟੀ ਪ੍ਰਤੀ ਸਮਰਪਣ ਹੈ ਉਹ ਦੂਸਰੀ ਹੋਏਗੀ ਵਿਨੇਬਿਲਿਟੀ ਹੈ ਜਿਹੜੀ ਜਿੱਤਣ ਦੀ ਉਹ ਮੈਰਿਟ ਦੇ ਵਿੱਚ ਹੀ ਆਏਗੀ ਉਹ ਹੋਏਗੀ ਕਿਸੇ ਵੀ ਲੈਵਲ ਦੇ ਉੱਪਰ ਐਨੀ ਕਾਈਂਡ ਆਫ ਇਨਡਿਸਿਪਲਿਨਰੀ ਐਕਸ਼ਨ ਵਿਲ ਨਾਟ ਬੀ ਟੋਲਰੇਟਡ ਹਾਂਜੀ ਮੈਂ ਤੁਹਾਨੂੰ ਦੱਸ ਦਿੱਤਾ ਜੀ ਮੈਂ ਕਹਿੰਦਾ ਚਾਹੇ ਕੋਈ ਐਕਸ ਕੌਂਸਲਰ ਹੈ ਚਾਹੇ ਕੋਈ ਲੇਮੈਨ ਹੈ ਚਾਹੇ ਕੋਈ ਐਕਸ ਮਿਨਿਸਟਰ ਵੀ ਜੇ ਐਮਸੀ ਬਣਨਾ ਚਾਹੁੰਦਾ ਐਪਲੀਕੇਸ਼ਨ ਦੇਣ ਨੂੰ ਤਾਂ ਕਿਸੇ ਨੂੰ ਨਾ ਨਹੀਂ ਹੈਗੀ ਉਹ ਕੰਸਿਡਰ ਇਨ ਹਾਊਸ ਬੈਠ ਕੇ ਕਰਾਂਗੇ ਲੋਕਲ ਲੀਡਰਸ਼ਿਪ ਦੇ ਨਾਲ ਚਲੋ